ਬਈ ਹਾਂਜੀ ਕੱਲ੍ਹ ਰਿਪੇਅਰ ਸ਼ੁਰੂ ਕਰੀ ਤੀ ਆਪਾਂ ਨੇ। ਥ੍ਰੈਸ਼ਰ ਬਾਹਰ ਕੱਢਤਾ ਜੀ, ਐਲੀਵੇਟਰ ਤਾਰ ਤੇ ਪੱਲੇ ਖੋਲ੍ਹਤੇ ਤੇ ਬਰਮ ਬਾਹਰ ਕੱਢਤਾ ਜੀ ਮੂਹਰੇ ਵਾਲਾ ਜੀ। ਉਹ ਪੀਂਗਾ ਹੋ ਗਿਆ ਤਾ ਜੀ ਤੇ ਗੂੜਾ ਬਹੁਤ ਲਪੇਟਦਾ ਤਾ ਜੀ ਇਹਨੂੰ। ਹੁਣ ਬਾਹਰ ਕੱਢਿਆ ਜੀ, ਉਹ ਬਹੁਤ ਚਿੱਬਾ ਹੋਇਆ ਤਾਂ ਸਿੱਧਾ ਸਿੱਧਾ ਕਰਿਆ ਜੀ। ਹੁਣ ਸੀਬਾਂ ਬਾਹਰ ਕੱਢਦੇ ਆ ਜੀ। ਉਹਦੇ ਬਾਅਦ ਐਲੀਵੇਟਰ ਤਾਰਨਾ ਜੀ। ਐਲੀਵੇਟਰ ਘਸ ਗਿਆ ਲਾਗ ਤੇ ਜੀ, ਵੈਲਡਿੰਗ ਹੋਣੀ ਆ ਉਹਨੂੰ। ਬਾਹਰ ਕੱਢ ਕੇ ਤਾਰ ਕੇ ਥੱਲੇ ਜੀ ਵੈਲਡਿੰਗ ਕਰੂਗੇ ਇਹਨੂੰ ਤੇ ਕੱਢਦੇ ਸੀਪਾਂ ਮਾਰ। SMS ਵੀ ਖੋਲ੍ਹਣਾ ਜੀ ਅੱਜ। SMS ਵੀ ਰੱਸੇ ਨਾਲ ਥੱਲੇ ਲਾਉਣਾ, ਤੁਹਾਨੂੰ ਦਿਖਾਉਂਗੇ ਰੱਸੇ ਨਾਲ ਕਿਵੇਂ ਲਾਈਦਾ ਜੀ। ਬਸ 2 ਬੰਦੇ ਥੱਲੇ ਲਾ ਦਿੰਦੇ ਆ ਇਹਨੂੰ, ਬਹੁਤਾ ਜ਼ੋਰ ਨਹੀਂ ਲੱਗਦਾ ਰੋਕਣਾ ਜੀ। ਮੈਂ ਤਾਰ ਲੱਗਿਆ ਜੀ ਦੇਸੀ ਗਾਰਡ ਲਾ ਕੇ। ਰੱਸਾ ਇੱਕ ਉੱਧਰ ਤੇ ਪਾ ਰਹੇ, ਹੁਣ ਇੱਧਰ ਪਾ ਲਿਆ ਜੀ। ਘਰ ਦੇਖੋ ਜੀ, ਆਹ ਪਾ ਲਿਆ ਜੀ ਇੱਧਰ ਦੇ। ਛੱਡੋ ਜੀ ਫੜੋ, ਛੱਡੋ ਫੜੋ। ਤੂੰ ਉੱਥੇ ਕੀ ਕਰਨਾ? ਸਿੱਖਣਾ ਪੈਣਾ ਵਾਲਾ ਮੇਰਾ ਵੀ ਗੌਰਮੈਂਟ ਦਾ ਵੀ
ਵੱਢ ਕੇ ਗੋਲ ਗਰੀ ਪੱਤੀ ਹੁਣ ਇਹ ਕਹਿੰਦੇ ਕੱਟ ਪਾ ਦੇ, ਕੱਟ ਵੀ ਆਪਣੇ ਬਿਲਡਿੰਗ ਕਰਕੇ ਭਰ ਦੇਣੇ ਜੀ ਇਹ। चाचू बड़े हो जा, चाचू उधर हो जा। ਬਿਲਡਿੰਗ ਹੋ ਗਈ ਆਪਣਾ, ਹੁਣ ਆਪਾਂ ਜੀਪ ਪਾਉਣੇ ਇਹਦੇ ਵਿੱਚ।
ਮੋਟਰ ਲੱਗੇ ਹੀ ਫਿੱਟ ਕਰਨ। Yeah. ਪਾਉਣੇ ਥੱਪੜ ਜੀ ਹੁਣ ਆਪਾਂ। ਕਿਉਂਕਿ ਮਾੜੇ ਕੋਨ ਨਾ ਢੋਕਣਾ ਜੀ ਆਪਾਂ ਨੇ। ਕੋਨ ਨੂੰ ਲਾਇਆ ਕੱਟ, ਵਿੱਚ ਨਹੀਂ ਫਸੂਗੀ ਇਹ। ਵੀ ਆਪਣੇ ਟਿਕਾਣੇ ਪਰ ਆ ਗਈ ਇਹ। ਨਹੀਂ ਕਰ ਬੰਦ ਬਈ ਹੋਰ ਇਹਦਾ ਮਾਰ ਕੇ ਵੀਡੀਓ ਸਿੰਮਾ ਦਾ ਨਹੀਂ ਚੀਜ਼ ਸਿੰਮਾ ਦਾ ਨਹੀਂ।
ਐਲੀਵੇਟਰ ਹੋ ਗਿਆ ਜੀ ਤਿਆਰ। ਹੁਣ ਆਪਾਂ ਇਹਨੂੰ ਚੱਕ ਕੇ ਸਾਈਡ 'ਪਰ ਕਰਦੇ ਹਾਂ ਜੀ। ਕਰਦੇ ਬੰਦ ਬਈ।